ਹੈਗੀ ਮੇਨ ਸੇਫਟੀ ਆ ਉਹ ਤੁਹਾਨੂੰ ਇਦਾਂ ਵਰਤਣੀ ਚਾਹੀਦੀ ਹੈ ਜਿੱਦਾਂ ਆਹ ਦੇਖ ਸਕਦੇ ਆ ਤੁਸੀਂ ਸੋ ਵੀ ਮਾਸਕ ਲਾ ਕੇ ਸੋ ਇਹ ਇੱਦਾਂ ਦੇ ਹੋਰ ਦ੍ਰਿਸ਼ ਤੁਹਾਨੂੰ ਅਸੀਂ ਆਪਣੇ ਬਲੌਗ ਦੇ ਵਿੱਚ ਲਿਆਂਦੇ ਰਵਾਂਗੇ 2:13 ਤੇ ਇੰਨੀ ਬੁਰੀ ਹਾਲਤ ਹੈ ਜਿਹੜੇ ਨਾਲ ਆਪਾਂ ਆ ਰਹੇ ਹਾਂ ਸਲੀਪਿੰਗ ਕੋਚ ਹੈ ਸਾਰੇ ਸੁੱਤੇ ਹੋਏ ਨੇ ਤੇ ਇੰਨੀ ਬੁਰੀ ਹਾਲਤ ਹੈ ਕਿ ਨੀਂਦ ਆਈ ਨਹੀਂ ਰਹੀ ਤੇ ਸੋਣਾ ਮੁਸ਼ਕਿਲ ਹੋਇਆ ਹੈ ਕਿਉਂਕਿ ਏਰੀਆ ਜੀ ਘੱਟੋ ਘੱਟ 30-40 ਮਿੰਟ ਹੋ ਗਏ ਟ੍ਰੇਨ ਰੁਕੀ ਨੂੰ ਤੇ ਬਹੁਤ ਹੀ ਮੁਸ਼ਕਿਲ ਹੈ ਨੀਂਦ ਆ ਨਹੀਂ ਰਹੀ ਸਲੀਪਿੰਗ ਕੋਚ ਹੈ ਤੇ ਪਲੱਸ ਜਿੰਨੇ ਵੀ ਲੋਕੀ ਸੁੱਤੇ ਹੋਏ ਆ ਇੰਨੀ ਇੰਨੀ ਉਹਨਾਂ ਦੀ ਸਾਊਂਡ ਆ ਰਹੀ ਸੌਣ ਦੀ ਜਿਹਨੂੰ ਕਰਾਟੇ ਕਹਿੰਦੇ ਨੇ ਪੰਜਾਬੀ ਦੇ ਵਿੱਚ ਤੇ ਮੁਸ਼ਕਿਲ ਹੋਇਆ ਚਲੋ 2:13 ਮਿੰਟ ਹੋਏ ਆ ਮੈਂ ਵੀ ਇੱਦਾਂ ਹੀ ਸਫ਼ਰ ਨਿਕਲ ਜੂਗਾ ਸਵੇਰੇ 4 ਜਾਂ 5 ਵਜੇ ਪਹੁੰਚ ਜਾਂਦੀ ਹੈ ਟ੍ਰੇਨ ਤਦ ਤੱਕ ਜਾਗਦੇ ਹੋਏ ਕੱਢਾਂਗੇ ਕਿਉਂਕਿ ਨੀਂਦ ਆਉਣੀ ਤਾਂ ਮੁਸ਼ਕਿਲ ਹੈ ਇੱਦਾਂ ਦੇ ਹਾਲਾਤ 'ਚ ਜਲਦੀਬਾਜ਼ੀ ਦੇ ਵਿੱਚ ਸਫ਼ਰ ਸੀ ਬਾਈ ਮੈਂ ਜਿੱਦਾਂ ਗਿਆ ਅਤੇ ਅਸੀਂ ਮੈਂ ਫਿਰ ਖਾਸ ਕਰ ਇੱਕ ਬਲੌਗ ਦੇ ਥਰੂ ਜਾਂ ਕੁਛ ਵੀ ਹੈ ਅਸੀਂ ਤੁਹਾਡੇ ਕੋਲ ਆਏ ਹਾਂ ਅਤੇ ਸਾਥ ਦਿਓ ਥੈਂਕ ਯੂ ਰਾਤ ਦੇ 2:13 ਸਟੇਸ਼ਨ ਸੀ ਭਾਅ ਜੀ ਅੱਧਾ ਘੰਟਾ ਹੋ ਗਿਆ ਘੱਟੋ ਘੱਟ 1.5 ਘੰਟੇ 40 ਮਿੰਟ ਹੋ ਗਏ ਹੋ ਜੀ ਇੱਕ ਨਾਈਟ ਵਿਊ ਹੈ ਜੀ ਅਜੇ ਵੀ ਇਹਨਾਂ ਨੂੰ ਵੀ ਨੀਂਦ ਨਹੀਂ ਆਈ ਇਹ ਵੀ ਮੇਰੇ ਮੁੰਗੇ ਤੰਗੀ ਹੈ ਅਤੇ ਇਹ ਮੈਨੂੰ ਦੱਸ ਰਹੇ ਕਿ ਆਪਾਂ ਪਠਾਨਕੋਟ ਦੇ ਮੇਨ ਵੀ ਮੇਵੀ ਏਰੀਏ 'ਚ ਹੈ ਨਾ ਪਠਾਨਕੋਟ ਹੀ ਹੈ ਪਠਾਨਕੋਟ ਹੀ ਆ ਅਤੇ 3 ਕੁ ਘੰਟੇ ਲੱਗਣੇ ਆ ਕਹਿੰਦੇ ਚਲੋ ਕੋਈ ਗੱਲ ਨਹੀਂ ਜਾ ਕੇ ਮੁਸ਼ਕਿਲ ਨਾ ਕੱਢ ਦਿੰਦੇ 3 ਘੰਟੇ ਮੇਰੇ ਤਾਂ ਚਲੋ ਕੋਈ ਗੱਲ ਨਹੀਂ ਨਾ ਮੈਨੂੰ ਨੀਂਦ ਨਹੀਂ ਆਉਂਦੀ ਤੁਹਾਨੂੰ ਕਹਿੰਦੇ ਪਠਾਨਕੋਟ ਵਾਲਾ ਮੇ ਵੀ ਹੋ ਸਕਦਾ ਤੁਹਾਨੂੰ ਦਿਖਾਉਂਦੇ ਹਾਂ ਪਠਾਨਕੋਟ ਦਾ ਜਾ ਕੇ ਦਿਖਾਉਂਦੇ ਹਾਂ ਬਣੇ ਰਹੋ ਬਲੌਗ ਪਠਾਨਕੋਟ ਦਾ ਸਟੇਸ਼ਨ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਕਿੱਦਾਂ ਭਾਈ ਨੇ ਸਾਨੂੰ ਕਿਹਾ ਆਓ ਪਠਾਨਕੋਟ ਸਟੇਸ਼ਨ ਤੇ ਮੈਨੂੰ ਇੱਕ ਲੋਗੋ ਨਜ਼ਰ ਆ ਰਿਹਾ ਪਠਾਨਕੋਟ ਯੈਸ ਜੇ ਹੈ ਜੀ ਪਠਾਨਕੋਟ ਦਾ ਸਟੇਸ਼ਨ ਛਾਉਣੀ ਲਓ ਜੀ ਆਨੰਦ ਲਓ ਕੈਂਟ ਦਾ ਪਠਾਨਕੋਟ ਕੈਂਟ ਦੋ ਵੱਜ ਕੇ 20 ਮਿੰਟ ਦਾ ਟਾਈਮ ਹੈ ਜੀ ਪਠਾਨਕੋਟ ਸਟੇਸ਼ਨ ਟਾਈਮ ਵੀ ਲੋਕੀ ਹੈਗੇ ਨੇ ਜਿਹੜੇ ਸਫ਼ਰ ਕਰਨਾ ਚਾਹ ਰਹੇ ਨੇ ਪਠਾਨਕੋਟ ਸਟੇਸ਼ਨ ਤੁਸੀਂ ਮੇਰੇ ਵਾਂਗ ਸੋ ਗਏ ਆਉਣੇ ਪਹਿਲਾਂ ਹੀ ਲੋ ਜੀ ਇਹ ਹੈਗਾ ਜੀ ਆਪਣਾ ਪਠਾਨਕੋਟ ਦਾ ਸਟੇਸ਼ਨ ਪਠਾਨਕੋਟ ਅਸੀਂ ਪਹੁੰਚ ਚੁੱਕੇ ਹਾਂ ਪਠਾਨਕੋਟ ਸਟੇਸ਼ਨ ਅਤੇ 2:30 ਦਾ ਟਾਈਮ ਹੈ 2:30 ਦਾ ਟਾਈਮ ਹੈ ਅਸੀਂ ਪਹੁੰਚ ਚੁੱਕੇ ਹਾਂ ਜੀ ਪਠਾਨਕੋਟ ਹੈ ਜੀ ਪਠਾਨਕੋਟ ਪੱਕਾ ਸ਼ੋਰ ਪਠਾਨਕੋਟ ਅਤੇ ਪਠਾਨਕੋਟ ਦਾ ਸਟੇਸ਼ਨ ਹੈ 2:30 ਟ੍ਰੇਨ ਪਹੁੰਚ ਚੁੱਕੀ ਹੈ ਜਲੰਧਰ ਤੋਂ ਚੱਲੀ ਸੀਗੀ 12 ਵਜੇ ਦੇ ਲੱਗ ਸਕੇ ਠੀਕ ਹੈ ਜੀ ਆਹ ਟਾਈਮ ਲੱਗ ਰਿਹਾ ਜੀ ਅਤੇ ਆਵਾਜ਼ ਚੈੱਕ ਕਰੋ ਮਜ਼ਾ ਆ ਗਿਆ ਅਤੇ ਇਹੀ ਸਾਡਾ ਮੇਨ ਮੋਟਿਵ ਇਹੀ ਸੀਗਾ ਪਠਾਨਕੋਟ ਆ ਗਿਆ ਹੈ ਨਾ ਬਿਲਕੁਲ ਅਤੇ 2 ਜਾਂ 3 ਘੰਟੇ ਲੱਗਣੇ ਆਪਾਂ ਨੂੰ ਪਹੁੰਚਣ ਹਾਂਜੀ 3 ਘੰਟੇ ਅਤੇ ਮੇਰੀ ਗੱਲ ਸੁਣੋ ਇਹ ਜੰਮੂ ਨੂੰ 2 ਘੰਟੇ ਇਹਦੇ ਵੀ ਘੱਟੋ ਘੱਟ ਜੇ ਨਾ ਰੁਕੇ ਤਾਂ ਚਲੋ ਚੱਲਦੇ ਹਾਂ ਭਾਈ ਪਠਾਨਕੋਟ 200 ਕਿਲੋਮੀਟਰ ਜੰਮੂ ਹੈ ਅੱਗੇ ਹੈਗਾ ਪਠਾਨਕੋਟ ਤੋਂ 200 ਜੰਮੂ 200 ਕਿਲੋਮੀਟਰ ਤੋਂ 2 ਘੰਟੇ ਤਾਂ ਨਹੀਂ ਤੈਅ ਕਰ ਸਕਦੀ ਉਹ 2 ਘੰਟੇ ਤਾਂ ਨਹੀਂ ਹੋ ਸਕਦਾ ਕੱਟਰੇ ਉਤਰਨਾ ਠੀਕ ਹੈ ਜੀ ਬਣੇ ਰਹੋ ਨਾਲ ਤੁਹਾਨੂੰ ਦਿਖਾਉਂਦੇ ਹਾਂ ਨਜ਼ਾਰੇ ਦਿੰਦੇ ਹਾਂ ਭਾਜੀ ਵੀ ਜਾਗ ਰਹੇ ਅਸੀਂ ਵੀ ਜਾਗ ਰਹੇ ਹਾਂ ਭਾਜੀ ਪਾਣੀ ਲਿਆਏ ਆ ਅਤੇ ਭਾਜੀ ਸੋਊਗੇ ਭਾਜੀ ਉੱਠ ਕੇ ਆਊਗੇ ਮੈਂ ਇੱਥੇ ਤੁਹਾਨੂੰ ਮਿਲੂੰਗਾ
लो भाई एंजॉय करो। 10-15 मिनट हो चुके हैं, अभी तक तक ट्रेन चली नहीं। देखो मेरे भी किन्ने बजे चलती है ट्रेन। सफर आ गया, हॉर्न बज गया है जी, हॉर्न बज गया। लो सर ते असी भी हम चलिए, फिर जो हॉर्न बज गया तो गड्डी चल सकती है। और कोई और सिग्नल मेरे पीछे देख सकते हैं तुम। लो जी ये साड़ी ट्रेन का सिग्नल है। एक बारी छे हॉर्न हो गया जी, 2 हॉर्न। हेलो सर, चलो जी चलो, ये भी होर 1-2 घंटे लगूंगे, चलते हैं आप। ये है जी अपना पठानकोट स्टेशन, पठानकोट। लो जी ते 2:30-3 बजे है, ते लोकी हले भी जागदे आ, बड़ी वड्डी गल है जी। तो ये पठानकोट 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 पठानकोट।